ਨਵਾਂ ਸ਼ਿਵਾਲਾ ਸਾਰਾ ਇਕਬਾਲ ਦੀ ਉਰਦੂ ਕਵਿਤਾ ਦਾ ਅਨੁਵਾਦ ਸੱਚ ਕਹਿ ਦਿਆਂ ਏ ਪੰਡਤ ਜੇ ਤੂੰ ਬੁਰਾ ਨਾ ਜਾਣੇ ਮੰਦਰ ਤੇਰੇ ਦੇ ਠਾਕੁਰ ਹੁਣ ਹੋ ਗਏ ਪੁਰਾਣੇ ਵੀਰਾਂ ਦੇ ਨਾਲ ਲੜਨਾ ਤੈਨੋਂ ਹੀ ਨਾ ਸਿਖਾਇਆ ਮੂਹ ਪ੍ਰੇਮ ਤੋਂ ਫਿਰਾਇਆ ਕਿਸ ਤੇਰੇ ਦੇਵਤਾ ਨੇ ਮੈਂ ਅੰਤ ਤੰਗ ਆ ਕੇ ਮੰਦਰਮ ਸੀਤ ਛੱਡੇ ਮੁੱਲਾਂ ਦੇ ਆਵਾਜ਼ ਕੁੱਲੇ ਵਿਸਰੇ ਤੇਰੇ ਫਸਾਨੇ ਕੁਝ ਫਿਕਰ ਫੁੱਟ ਦਾ ਕਰ ਮਾਲੀ ਹੈ ਬਾਗ ਦਾ ਤੂੰ ਬੂਟੇ ਓਝਾੜ ਦਿੱਤੇ ਇਸ ਵਿਓਪਰੀ ਹਵਾ ਨੇ ਧਰਦੀ ਮੂਰਤਾ ਵਿੱਚ ਤੂੰ ਰੱਬ ਸਮਝਿਆ ਹੈ ਮੈਨੂੰ ਵਤਨ ਦੀ ਮਿੱਟੀ ਵਿੱਚ ਜਾਪਦਾ ਖੁਦਾ ਹੈ ਆ ਮਿਲ ਕੇ ਈਰਖਾ ਦੀ ਜੜ ਮੂਲ ਨੂੰ ਠਾਈਏ ਵਿਚੜੇ ਪਰਾਂ ਮਿਲਾ ਕੇ ਦੋਏ ਦਿਲੋਂ ਹਟਾਈਏ ਸੁਨਜੀ ਪਈ ਹੋਈ ਹੈ ਜੋ ਗਾਂ ਤੋਂ ਦਿਲ ਦੀ ਵਸਤੀ ਆ ਇੱਕ ਨਵਾ ਸ਼ਿਵਾਲਾ ਇਸ ਦੇਸ਼ ਵਿੱਚ ਬਣਾਈਏ ਦੁਨੀਆਂ ਦੇ ਤੀਰਥਾਂ ਤੋਂ ਉੱਚਾ ਹੋਵੇ ਤੀਰਥ ਆਕਾਸ਼ ਦੀ ਉਚਾਈ ਪਰ ਕਲਸ਼ ਨੂੰ ਪਹੁੰਚਾਈਏ ਫਿਰ ਇੱਕ ਤੇ ਅਨੋਪਮ ਸੋਨੇ ਦੀ ਮੂਰਤੀ ਹੋ ਇਸ ਹਰ ਦੁਆਰ ਮਨ ਵਿੱਚ ਜਿਸ ਨੂੰ ਲਿਆ ਬਿਠਾਈਏ ਸੁੰਦਰ ਹੋ ਉਸ ਦੇ ਸੂਰਤ ਮੋਹਣ ਹੋ ਉਸ ਦੇ ਮੂਰਤ ਉਸ ਦੇਵਤਾ ਦੇ ਪਾਸੋਂ ਮਨ ਦੀ ਮੁਰਾਦ ਪਾਈਏ ਗਾਲ ਵਿੱਚ ਹੋਵੇ ਜਨੇਊ ਔਰ ਹੱਥ ਵਿੱਚ ਹੋ ਤਸਬੇ ਨਿਰਗੁਣ ਦੇ ਮੰਦਰਾਂ ਵਿੱਚ ਸਰਗੁਣੁ ਪੀਤੇ ਆਈਏ ਦਿਲ ਚੀਰ ਕੇ ਕਰਾਈਏ ਦਰਸ਼ਨ ਸਭ ਸੁਨੋ ਉਸ ਦਾ ਹਰ ਆਤਮਾ ਦੇ ਅੰਦਰ ਜਵਾਲਾ ਜਹੀ ਜਗਾਈਏ ਅੱਖਾਂ ਦੇ ਗੰਗ ਤਾਰਾ ਵਿੱਚੋਂ ਵਹਾ ਕੇ ਪਾਣੀ ਇਸ ਦੇਵਤਾ ਦੇ ਤੋਤੋ ਕੇ ਚਰਨ ਠੰਡ ਪਾਈਏ ਮਸਤ ਕਿਉ ਦੇਤੇ ਭਾਰਤ ਦਾਨਾਂਕ ਦੇਈਏ ਪੁੱਲੇ ਹੋਏ ਤਰਾਨੇ ਦੁਨੀਆ ਨੂੰ ਫਿਰ ਸੁਣਾਈਏ ਪਰਵਾਤ ਉੱਠ ਕੇ ਗਾਈਏ ਮੰਤਰ ਉਹ ਮਿੱਠੇ ਮਿੱਠੇ ਸਾਰੇ ਪੁਜਾਰੀਆਂ ਨੂੰ ਮਦ ਪ੍ਰੇਮ ਦੀਪੇ ਆਈਏ ਮੰਦਰ ਦੇ ਵਿੱਚ ਹੋਵੇ ਭਗਤਾਂ ਨੂੰ ਜਦ ਬੁਲਾਣਾ ਆਵਾਜ਼ ਬਾਗਦੀ ਨੂੰ ਫਿਰ ਸੰਖ ਦੇਵ ਜਾਈਏ ਨਿਰਗੁਣ ਜੋ ਹੈ ਉਹ ਜਵਾਲਾ ਕਹਿੰਦੇ ਨੇ ਪ੍ਰੀਤ ਜਿਸ ਨੂੰ ਧਰਮ ਦੇਵ ਖੇੜੇ ਉਸ ਅਗਨ ਵਿੱਚ ਜਲਾਈਏ ਹੈ ਰੀਤ ਪ੍ਰੇਮੀਆਂ ਦੀ ਤਨ ਮਾਨ ਨੇ ਸਾਰ ਕਰਨਾ ਰੋਣਾ ਪੁਕਾਰ ਕਰਨਾ ਹੋਣਾ ਨੂੰ ਪਿਆਰ ਕਰਨਾ